ਆਪਣਾ ਆਸਣ ਨੀਵਾਂ, ਭਾਈ ਗੋਪਾਲੇ ਦਾ ਆਸਣ ਉੱਚਾ। ਲੱਗ ਪਿਆ ਜਪਜੀ ਸਾਹਿਬ ਦਾ ਪਾਠ ਸੁਣਾਉਣ, ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭੰਗ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਾਠ ਚੱਲ ਰਿਹਾ, ਬੜਾ ਆਨੰਦ ਆਇਆ, ਮਹਾਰਾਜ ਬੜੇ ਖੁਸ਼ ਹੋਏ। ਸਤਿਗੁਰ ਕਹਿੰਦੇ ਨੇ ਸਮਾਪਤੀ ਹੋਣ ਵਾਲੀ ਹੈ ਤੇ ਗੋਪਾਲੇ ਨੂੰ ਕੀ ਦਈਏ, ਘੋੜੇ ਦੇ ਦਈਏ। ਮਹਾਰਾਜ ਕਹਿੰਦੇ ਇਹ ਕੀ ਚੀਜ਼ ਹੋਈ, ਭੇਟਾ ਏਡੀ ਵੱਡੀ ਬਾਣੀ ਦੀ ਭੇਟ, ਘੋੜੇ ਨਹੀਂ, ਫਿਰ ਹਾਥੀ ਦੇ ਦਈਏ ਕੋਈ, ਇਹਦਾ ਵੀ ਕੀ ਫਾਇਦਾ। ਫਿਰ ਮਹਾਰਾਜ ਜੀ ਕਹਿੰਦੇ ਇਹਨੂੰ ਕੋਈ ਮਹਿਲ ਦੇ ਦਈਏ, ਨਹੀਂ, ਮਾਇਆ ਦੇ ਦਈਏ, ਨਹੀਂ। ਜਿਹੜੀ ਵੀ ਚੀਜ਼ ਸੋਚਿਆ ਕਰਨ, ਇਹ ਤੇ ਛੋਟੀ ਹੈ, ਬਾਣੀ ਦੀ ਭੇਟਾ ਛੋਟੀ ਹੈ। ਲਾਸਟ ਵਿੱਚ ਮਹਾਰਾਜ ਜੀ ਕਹਿੰਦੇ ਇੰਜ ਕਰਨੇ ਆ, ਇਹਨੂੰ ਆਪਣੀ ਗੱਦੀ ਕੋਈ ਦੇ ਦਿੰਦੇ, ਖੁਸ਼ ਹੋ। ਇਹ ਸ਼ੁੱਧ ਪਾਠ, ਇਹ ਸ਼ੁੱਧ ਪਾਠ ਸੁਣਾ ਰਿਹਾ, ਗੋਪਾਲੇ ਨੂੰ ਗੱਦੀ ਦੇ ਦਿੰਦੇ ਆਪਣੀ। ਉਹ ਪਾਠ ਕਰਦਾ ਗਿਆ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੀ ਗੱਦੀ ਤੋਂ ਥੋੜਾ ਥੋੜਾ ਖਿਸਕਣ ਲੱਗ ਗਏ ਥੱਲੇ, ਵੀ ਸਮਾਪਤੀ ਕਰੇ, ਅੱਜ ਤੋਂ ਇਹਦਾ ਆਸਣ, ਇਹ ਮੇਰਾ ਨਹੀਂ ਇਹਦਾ। ਇੰਨੇ ਖੁਸ਼ ਹੋ ਗਏ ਭਾਈ ਗੋਪਾਲਾ। ਸਾਧ ਪਾਠ ਕਰਦਾ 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 32ਵੀਂ ਪੌੜੀ ਤੇ ਆਇਆ ਨਾ, ਤੇ ਸੋਚਣ ਲੱਗ ਪਿਆ, ਮਹਾਰਾਜ ਨੇ ਮੈਨੂੰ ਪੁੱਛਣਾ ਹੈ ਵੀ ਕੀ ਚਾਹੀਦਾ। ਸੁਰਤ ਨਿਕਲ ਗਈ, ਦਿੰਦੇ ਹੋ ਕੱਪੜਾ ਪਾਸੇ ਹੋ ਗਿਆ, ਸਾਬਣ ਘਸ ਰਹੀ ਹੈ, ਕੋ ਸਤਨਾਮ ਵਾਹਿਗੁਰੂ, ਸਾਬਣ ਘਸ ਰਹੀ ਹੈ, ਕੱਪੜਾ ਪਾਸੇ ਹੋ ਗਿਆ, ਫਿਰ ਸਾਫ਼ ਕੀ ਹੋ, ਉੱਥੇ ਥੱਲੇ ਹੀ ਫਰਸ਼ ਤੇ ਹੀ ਸਾਬਣ ਘਸ ਰਹੀ ਹੈ। ਬਾਣੀ ਪੜ੍ਹੀ ਜਾ ਰਹੀ ਹੈ, ਸੁਣ ਵੀ ਰਹੇ ਹਾਂ, ਸੁਰਤੀ ਹੈ ਹੀ ਨਹੀਂ, ਫਿਰ ਸਾਫ਼ ਕਿਵੇਂ ਹੋਵੇਗਾ ਮਨ ਸਾਬਣ। ਭਰੀਏ ਮਤ ਪਾਪਾਂ ਕੇ ਸੰਗ, ਮਤ ਸੁਰਤੀ ਉਹ ਧੋਪੈ ਨਾਵੈ ਕੇ ਰੰਗ, ਫਿਰ ਕਿੱਦਾਂ ਮਨ ਸਾਫ਼ ਹੋਊ ਸਾਡਾ। ਹੋਇਆ ਕੀ, ਕਹਿੰਦਾ ਸਮਾਪਤੀ ਹੋਣ ਵਾਲੀ ਹੈ ਤੇ ਮਹਾਰਾਜ ਨੇ ਮੈਨੂੰ ਪੁੱਛਣਾ ਹੈ, ਦੱਸ ਕੇ ਤੈਨੂੰ ਕੀ ਚਾਹੀਦਾ। ਟੈਮ ਤੇ ਕਹਿੰਦਾ ਮੈਂ ਕੀ ਮੰਗਾਂਗਾ, ਟੈਮ ਤੇ ਫਿਰ ਮੈਂ ਕਿਹੜੀ ਚੀਜ਼ ਮੰਗਾਂਗਾ। ਇਹਦੇ ਨਾਲੋਂ ਚੰਗਾ ਪਹਿਲਾਂ ਹੀ ਸੋਚ ਲਾਂ ਵੀ ਕੀ ਮੰਗਣਾ ਹੈ, ਬਾਅਦ ਵਿੱਚ ਫਿਰ ਗੱਲ ਨਹੀਂ ਬਣਨੀ, ਪਹਿਲਾਂ ਹੀ ਸੋਚ ਲਾਂ। ਮਨ 'ਚ ਕੀ ਸੋਚਦਾ ਫੁਰਨਾ ਕੀ ਆਇਆ, ਕਹਿੰਦਾ ਉਹ ਕਾਬਲ ਤੋਂ ਇੱਕ ਸਿੱਖ ਆਇਆ ਹੈ, ਉਹ ਘੋੜੇ ਲਿਆਇਆ ਦੋ, ਉਹਦੇ ਵਿੱਚੋਂ ਇੱਕ ਘੋੜਾ ਸਮੇਤ ਕਾਠੀ ਦੇ ਦੇ ਦੇਣ, ਜੇ ਉਹਦੇ 'ਚ ਬਹਿ ਗਿਆ ਤਾਂ ਸਵਰਗਾਂ ਦੇ ਝੂਟਾ ਆ ਜੂ। ਬਸ ਘੋੜੇ 'ਚ ਚਲੀ ਗਈ ਸੁਰਤੀ, ਘੋੜੇ 'ਚ ਸਤਸੰਗ ਜੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉੱਥੇ ਹੀ ਰੁਕ ਗਏ, ਉੱਥੇ ਹੀ। ਜਦੋਂ ਸਮਾਪਤੀ ਹੋਈ ਨਾ, ਮਨ ਟੁੱਟ ਗਿਆ, ਮਨ ਜੁੜਿਆ ਹੋਇਆ ਸੀ ਪਹਿਲਾਂ, ਪਰ ਹੁਣ ਮਨ ਜਿਹੜਾ ਸੀ ਉਹ ਖਿੰਡ ਗਿਆ। ਸਮਾਪਤੀ ਕੀਤੀ ਗੋਪਾਲੇ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਗੋਪਾਲਿਆ ਉਹ ਵੱਜਾ ਹੀ ਘੋੜਾ, ਪਾਲਾ ਕਾਠੀ, ਉਹਦੇ ਨਾਲ ਦਾ ਵੀ ਇਹ, ਦੋਨਾਂ ਨੂੰ ਲੈ ਜਾ, ਦੋਵੇਂ ਲੈ ਜਾ, ਕਾਠੀਆਂ ਪਾਲਾ ਉੱਤੇ, ਇੱਕ ਨਹੀਂ ਦੋ ਲੈ ਜਾ। ਪਰ ਜੇ ਕਿਤੇ ਅੱਜ ਤੇਰੇ ਅੰਦਰ ਇਹ ਫੁਰਨਾ ਨਾ ਆਉਂਦਾ,
ਜਿਵੇਂ ਪੜ੍ਹ ਰਿਹਾ ਸੀ ਐਵੇਂ ਜਿਵੇਂ ਪੜ੍ਹਦਾ ਰਹਿੰਦਾ ਨਾ, ਗੋਪਾਲਿਆ ਅੱਜ ਮੈਂ ਤੈਨੂੰ ਆਪਣੀ ਗੱਦੀ ਦੇ ਦੇਣੀ ਸੀ। ਮਨ ਇਹ ਘੋੜਿਆਂ 'ਚ ਚਲਿਆ ਗਿਆ, ਰਹਿ ਗਿਆ ਖਾਲੀ। ਅਸੀਂ ਵੀ ਬੈਠੇ ਹਾਂ ਨਾ ਇੱਥੇ, ਅਤੇ ਮਨ ਕਿਤੇ ਹੋਰ ਹੀ ਚਲਿਆ ਗਿਆ, ਅਸੀਂ ਵੀ ਖਾਲੀ ਹੋ ਜਾਵਾਂਗੇ। ਫਿਰ ਪੱਲੇ ਬੰਨਣਾ ਕੁਝ, ਇਕਾਗਰਤਾ ਬਣਾਉਣੀ ਹੈ, ਸੁਣਾਉਣਾ ਤਾਂ ਅਸੀਂ ਆਪਣੇ ਮਨ ਨੂੰ ਹੈ, ਅਤੇ ਮਨ ਗੈਰ ਹਾਜ਼ਰ ਹੈ ਫਿਰ ਸੁਣਾਵਾਂਗੇ ਕਿਹਨੂੰ? ਮਨ ਨੂੰ ਸੁਣਾਉਣਾ ਆਪਣੇ। ਗੋਪਾਲਾ ਹੁਣ ਰੋਂਦਾ, ਹੁਣ ਪਛਤਾਉਂਦਾ। ਅਸੀਂ ਬਾਣੀ ਪੜ੍ਹਦੇ ਤੇ ਹਾਂ, ਪਰ ਸੁਰਤੀ ਕਿਤੇ ਹੋਰ ਹੀ ਹੁੰਦੀ। ਪਰ ਯਤਨ ਕਰੋ, ਕੋਸ਼ਿਸ਼ ਕਰੋ ਵੀ ਅਸੀਂ ਬਾਣੀ ਨੂੰ ਬੋਲ ਕੇ ਪੜ੍ਹੀਏ, ਕੰਨਾਂ ਨਾਲ ਸੁਣੀਏ। ਮੈਂ ਕੱਲ੍ਹ ਇੱਕ ਅਰਜ਼ ਕੀਤੀ ਸੀ, ਜੀਭ ਨਾਲ ਬਾਣੀ ਪੜ੍ਹ ਰਹੇ ਹੋਈਏ, ਅੱਖਾਂ ਨਾਲ ਦਰਸ਼ਨ ਕਰ ਰਹੇ ਹੋਈਏ, ਕੰਨਾਂ ਨਾਲ ਸੁਣ ਰਹੇ ਹੋਈਏ, ਤੇ ਸੁਰਤ ਮਗਰੇ ਮਗਰ ਅਰਥ ਕਰਦੀ ਆਵੇ। ਚਾਰਾਂ ਨੂੰ ਕੰਮੇ ਲਾ ਦਿਓ, ਚਾਰਾਂ ਨੂੰ ਅੱਖਾਂ ਨਾਲ ਦਰਸ਼ਨ ਬਾਣੀ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਖਾਂ ਪਵਿੱਤਰ ਹੋ ਰਹੀਆਂ ਨੇ। ਬੋਲੋ ਨਾਲ, ਗ੍ਰੰਥੀ ਸਿੰਘ ਕਦੇ ਵੀ ਪਾਠ ਕਰਦਾ ਨਾ, ਉਹ ਮੂੰਹ ਦੇ ਵਿੱਚ ਗੁਣ ਗੁਣ ਹੋਰ ਹੀ ਪਤਾ ਲੱਗਦੇ ਨਹੀਂ ਕਹਿੰਦਾ ਕੀ ਹੈ। ਕੋਲ ਬੈਠੇ ਹਾਂ ਆਪਾਂ, ਪਤਾ ਨਹੀਂ ਲੱਗਦਾ ਵੀ ਪੜ੍ਹਿਆ ਕੀ ਜਾ ਰਿਹਾ, ਉਹ ਬਸ ਇੰਝ ਪਤਾ ਪੰਗਤੀਆਂ ਇੰਝ ਸਿਰ ਹਿੱਲਦੇ ਹੀ ਦੇਖਦਾ ਵਾ, ਇੰਝ ਨਹੀਂ। ਬਾਣੀ ਪੜ੍ਹੋ ਜੀਵ ਨਾਲ, ਜੀਵ ਵੀ ਪਵਿੱਤਰ, ਆਪਣੇ ਹੀ ਕੰਨਾਂ ਨਾਲ ਸੁਣੋ, ਹੋਰ ਕੋਈ ਸੁਣਨ ਵਾਲਾ ਬੈਠਾ ਭਾਵੇਂ ਨਹੀਂ। ਅੱਖਾਂ ਵੀ ਪਵਿੱਤਰ, ਕੰਨ ਵੀ ਪਵਿੱਤਰ, ਜੀਭ ਵੀ ਪਵਿੱਤਰ, ਤੇ ਸੁਰਤ ਮਗਰੇ ਮਗਰ ਅਰਥ ਕਰਦੀ ਆਵੇ। ਇੰਨੀ ਤੇਜ਼ ਸੁਰਤੀ ਹੋਵੇ, ਮਗਰੇ ਮਗਰ ਅਰਥ ਕਰੇ ਬਾਣੀ, ਫਿਰ ਵੇਖੋ ਚੜ੍ਹਦੀ ਕਲਾ ਹੁੰਦੀ ਪਾਠ। ਇੱਕ ਹੀ ਕਰ ਲਓ ਸਹਿਜ ਪਾਠ ਪੂਰਾ, ਇੱਕੋ ਹੀ। ਇੱਥੇ 101 ਵੀ ਕਰਾ ਦਿਓ, ਜਿਹੋ ਜਿਹਾ ਆਪਾਂ ਪਾਠ ਕਰਾਉਂਦੇ ਹਾਂ ਉਹਦਾ ਫਾਇਦਾ ਨਹੀਂ ਕੋਈ। ਡਾਕ ਰਾਹੀਂ ਹੁਕਮਨਾਮਾ ਘਰ ਆ ਗਿਆ, ਪਰਸੋਂ ਬੇਨਤੀਆਂ ਕੱਲ੍ਹ ਵੀ ਬੜੀਆਂ ਕੀਤੀਆਂ ਤੁਹਾਡੇ ਚੱਲ। ਉਸ ਪਾਠ ਦਾ ਕੋਈ ਫਾਇਦਾ ਨਹੀਂ, ਜਿਵੇਂ ਗੁਰੂ ਨਾਨਕ ਸਾਹਿਬ ਨੂੰ ਆਖਿਆ ਸੀ ਨਾ ਸੱਚੇ ਪਾਤਸ਼ਾਹ ਦੌਲਤ ਖਾਂ, ਮਹਾਰਾਜ ਨਵਾਜ਼ ਨਹੀਂ ਪੜ੍ਹੀ ਤੁਸੀਂ ਮੇਰੇ ਨਾਲ। ਮਹਾਰਾਜ ਨੇ ਨਵਾਜ਼ ਨਹੀਂ ਪੜ੍ਹੀ, ਹੱਸਣ ਲੱਗ ਪਏ। ਕਾਜੀ ਕਹਿੰਦਾ ਨਵਾਜ਼ ਨਹੀਂ ਪੜ੍ਹੀ, ਨਾਰਾਜ਼ ਹੋ ਗਿਆ। ਮਹਾਰਾਜ ਕਹਿੰਦੇ ਉਹ ਕਾਜੀ ਆ, ਨਵਾਜ਼ ਨਵਾਜ਼ ਪੜ੍ਹਦਾ ਕਿਹਦੇ ਨਾਲ? ਮੈਂ ਵੇਖੋ ਜੀ ਪੜ੍ਹ ਰਿਹਾ ਤੁਹਾਡੇ ਕੋਲ, ਨਵਾਜ਼ ਪੜ੍ਹ ਲੈਣੀ ਸੀ ਤੁਸੀਂ। ਮਹਾਰਾਜ ਕਹਿੰਦੇ ਨਵਾਜ਼ ਨਹੀਂ ਸੀ ਤੂੰ ਪੜ੍ਹ ਰਿਹਾ, ਜੇ ਤੂੰ ਪੜ੍ਹਦਾ ਹੁੰਦਾ ਮੈਂ ਤੇਰੇ ਨਾਲ ਨਵਾਜ਼ ਜ਼ਰੂਰ ਪੜ੍ਹਦਾ, ਨਵਾਜ਼ ਅਦਾ ਕਰਦਾ ਮੈਂ, ਪਰ ਤੂੰ ਨਵਾਜ਼ ਨਹੀਂ ਪੜ੍ਹੀ। ਕਹਿੰਦਾ ਸੱਚੇ ਪਾਤਸ਼ਾਹ ਮੈਂ ਨਵਾਜ਼ ਪੜ੍ਹੀ ਹੈ। ਮਹਾਰਾਜ ਕਹਿੰਦੇ ਨਹੀਂ ਤੂੰ ਨਵਾਜ਼ ਨਹੀਂ ਪੜ੍ਹੀ। ਕਹਿੰਦਾ ਮਹਾਰਾਜ ਤੁਹਾਡੇ ਸਾਹਮਣੇ ਪੜ੍ਹੀ ਨਵਾਜ਼ ਮੈਂ। ਮਹਾਰਾਜ ਕਹਿੰਦੇ ਨਹੀਂ, ਤੇਰਾ ਤੇਰੇ ਘਰ ਵਿੱਚ ਇੱਕ ਘੋੜੀ ਹੈ, ਨਿੱਕਾ ਜਿਹਾ ਵਛੇਰਾ ਹੈ, ਕੋਲ ਇੱਕ ਖੂਹੀ ਹੈ, ਪੜ੍ਹਦਾ ਨਵਾਜ਼ ਸੀ, ਸੁਰਤੀ ਤੇਰੀ ਉੱਥੇ ਸੀ ਵੀ ਕਿਤੇ ਉਹ ਵਛੇਰਾ ਜਿਹੜਾ ਹੈ ਖੂਹ 'ਚ ਹੀ ਨਾ ਡਿੱਗ ਪਏ। ਸੁਰਤੀ ਤੇਰੀ ਉੱਧਰ ਹੈ, ਉਹ ਕਿਤੇ ਵਛੇਰਾ ਖੂਹ 'ਚ ਨਾ ਡਿੱਗ ਪਏ। ਕਾਜੀਆ ਮੈਂ ਕੀਦੇ ਨਾਲ ਨਿਵਾਜ਼ ਨਾਲ ਨਿਵਾਜ਼ ਪੜਾ ਮੈਂ ਕੀਦੇ ਨਾਲ ਨਿਵਾਜ਼ ਪੜਾ ਮੈਂ ਕੀਦੇ ਨਾਲ ਨਿਵਾਜ਼ ਪੜਾ ਮੈਂ ਕੀਦੇ ਨਾਲ
ਤੇਰਾ ਮਨ ਤੇ ਘੋੜਿਆਂ ਵਿੱਚ ਫਿਰਦਾ ਸਾਧ ਸੰਗਤ ਜੀ, ਸਾਡਾ ਮਨ ਫਿਰਦਾ ਘਰਾਂ ਵਿੱਚ, ਇਕਾਗਰਤਾ ਬਣਦੀ ਨਹੀਂ, ਇਸੇ ਕਰਕੇ ਖਾਲੀ ਰਹਿ ਜਾਂਦੀ। ਇਕਾਗਰਤਾ ਬਣਾਵਾਂਗੇ ਫਿਰ ਮਹਾਰਾਜ ਦੀ ਬਖਸ਼ਿਸ਼ ਹੋਏਗੀ। ਜੋ ਸੁਣਨਾ ਉਹਨੂੰ ਪੱਲੇ ਬੰਨਣਾ, ਉਹਨੂੰ ਮੰਨਣਾ, ਪਰ ਮੰਨਣਾ ਸਾਡੇ ਕੋਲ ਹੈ ਨਹੀਂ। ਸੁਣਨ ਨੂੰ ਦਿਨ ਰਾਤ ਸੁਣ ਰਹੇ ਹਾਂ, ਪੜ੍ਹਨ ਨੂੰ ਦਿਨ ਰਾਤ ਪੜ੍ਹੀ ਜਾ ਰਹੇ ਹਾਂ, ਪਰ ਪੜ੍ਹਨ ਨਾਲ ਗੱਲ ਨਹੀਂ ਬਣੇਗੀ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਕ ਅਹੰ ਬੁੱਧ ਵਾਧੇ। ਪਿਆਰੇ ਇਨ ਵਿਦ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸਵਾਮੀ ਕੇ ਦੁਆਰੇ ਦੀਜੈ ਬੁੱਧ। ਹਾਰ ਕੇ ਜਦੋਂ ਆਵਾਂਗੇ ਨਾ ਮਾਰ ਦੇ ਚਰਨਾਂ 'ਚ, ਫਿਰ ਕਿਰਪਾ ਹੋਏਗੀ। ਮਨ ਦੀ ਗਰੀਬੀ ਲੈ ਕੇ ਅੰਮ੍ਰਿਤਸਰ ਦੀ ਪਾਵਨ ਪਿੱਤਰ ਧਰਤੀ, ਅੰਮ੍ਰਿਤਸਰ ਸਿਫਤੀ ਦਾ ਘਰ, ਧੰਨ ਗੁਰੂ ਰਾਮਦਾਸ ਮਹਾਰਾਜ ਅੰਮ੍ਰਿਤਸਰ ਦੀ ਧਰਤੀ 'ਤੇ ਜੋਤ ਜਗਾਉਂਦੇ ਨੇ। ਬੇਅੰਤ ਸੰਗਤਾਂ ਮਹਾਰਾਜ ਕੋਲ ਆਉਂਦੀਆਂ ਨੇ, ਜੀਵਨ ਜਾਚ ਲੈ ਕੇ ਆਪਣਾ ਲੋਕ ਅਤੇ ਪ੍ਰਲੋਕ ਸੁਹੇਲਾ ਕਰਦੀਆਂ। ਬੇਅੰਤ ਸੰਗਤਾਂ ਨੇ ਆਉਣਾ, ਅੱਜ ਵੀ ਅੰਮ੍ਰਿਤਸਰ ਜਾਣ ਵਾਲਿਆਂ ਦੀ ਕਮੀ ਨਹੀਂ, ਪਰ ਕਈ ਜਲ ਪਾਣੀ ਛਕਿਆ, ਆਰਾਮ ਕੀਤਾ, ਟੇਕਿਆ ਮੱਥਾ, ਘਰਾਂ ਨੂੰ ਵਾਪਸ ਆ ਗਏ, ਪਰ